ਗੋਬਿੰਦ ਸਿੰਘ ਮਹਾਰਾਜ ਹਨ। ਕਹਿੰਦੇ ਜੇ ਗੁਰੂ ਪੂਰੇ ਨੀਲੇ ਦਾ ਸ਼ਾਹ ਸਵਾਰ, ਜਿਹੜੇ ਪਿੰਡ ਦਾ ਰਾਹ ਪੁੱਛਿਆ ਉਲਟ ਰਾਹ ਦੱਸਦਾ, ਇੱਕ ਆਵਾ ਭੱਠਾ ਭਾਵ ਸਾਧ ਸੰਗਤ ਬਲ ਰਿਹਾ ਸੀ, ਇਸ਼ਾਰਾ ਉੱਧਰ ਨੂੰ ਕਰਤਾ, ਕਹਿੰਦਾ ਜਿਹੜੇ ਪਿੰਡ ਤੁਸੀਂ ਜਾਣੇ ਨਾ ਆਹ ਰਾਹ ਜਾਂਦਾ ਭੱਠੇ ਵੱਲ, ਇੱਕ ਆਵੇ ਵੱਲ ਉਂਗਲ ਕਰ ਦਿੱਤੀ। ਬਈ ਗੁਰੂ ਜੇ ਪੂਰਾ ਤਾਂ ਕਹਿੰਦੇ ਗੁਰੂ ਨਾਨਕ ਨੇ ਤਾਂ ਕੌਡੇ ਦਾ ਕੜਾਹਾ ਠੰਡਾ ਕਰਤਾ ਸੀ, ਜੇ ਉਹਨਾਂ ਦੀ ਜੋਤ ਹੈ ਤਾਂ ਕਿਰਪਾ ਕਰਨਗੇ। ਹੁਣ ਸਤਿਗੁਰੂ ਸਾਧ ਸੰਗਤ ਬੇਪਰਵਾਹੀ ਦੇ ਵਿੱਚ ਜਦ ਪਹੁੰਚੇ ਭੱਠੇ 'ਤੇ, ਤੁਹਾਨੂੰ ਪਤਾ ਵੀ ਭੱਠਾ ਉੱਪਰੋਂ ਪੋਲਾ ਹੁੰਦਾ, ਜਦ ਇੱਟ ਪਈ ਹੋਵੇ ਵਿੱਚ, ਅਤੇ ਜਦ ਘੋੜੇ ਸਮੇਤ ਸਤਿਗੁਰੂ ਚੜ੍ਹੇ ਭੱਠੇ 'ਤੇ, ਸਾਧ ਸੰਗਤ ਘੋੜੇ ਦਾ ਪੌੜ ਭੱਠੇ ਦੇ ਵਿੱਚ ਧਸਿਆ ਅਤੇ ਪੌੜ ਜੜਿਆ ਜਲਿਆ ਨਹੀਂ, ਘੋੜਾ ਜਲਿਆ ਨਹੀਂ, ਸਗੋਂ ਸਾਧ ਸੰਗਤ ਭੱਠਾ ਠੰਡਾ ਹੋ ਗਿਆ। ਅੱਜ ਤੱਕ ਸਾਧ ਸੰਗਤ ਉਹ ਘੋੜੇ ਦਾ ਪੌੜ ਸ਼ੀਸ਼ਿਆਂ ਦੇ ਵਿੱਚ ਜੜਿਆ ਹੈ। ਸੰਗਤਾਂ ਆਨੰਦਪੁਰ ਸਾਹਿਬ ਜਾਂਦੀਆਂ ਗੁਰਦੁਆਰਾ ਭੱਠਾ ਸਾਹਿਬ ਦਰਸ਼ਨ ਕਰਦੀਆਂ ਨੇ। ਇਹ ਸਾਧ ਸੰਗਤ ਸਤਿਗੁਰੂ ਦੇ ਚੋਜ ਹਨ। ਗੁਰੂ ਕੀਆਂ ਖੇਡਾਂ ਨੇ, ਇਹਨੂੰ ਪੂਰਾ ਗੁਰੂ ਹੀ ਕਰ ਸਕਦਾ। ਕਿਸੇ ਆਮ ਨੂੰ ਕਹਿ ਦਈਏ ਮਾਰ ਪੱਥਰ 'ਚ ਪੰਜਾ, ਬਣਾ ਪੱਥਰ ਨੂੰ ਮੋਮ, ਅਤੇ ਸਾਧ ਸੰਗਤ ਪੱਥਰ ਦਾ ਤਾਂ ਕੀ ਵਿਗੜਨਾ, ਪੰਜਾ ਉਹਦਾ ਗੋਟਾ ਆਪ ਹੀ ਟੁੱਟ ਜਾਣਾ। ਭੱਠਾ ਤਾਂ ਦੂਰ ਦੀ ਗੱਲ ਹੈ, ਕਿਸੇ ਨੂੰ ਤਵਾ ਹੀ ਕਹਿ ਦਈਏ ਵੀ ਠੰਡਾ ਕਰਕੇ ਵਿਖਾ, ਤਵੇ ਤੋਂ ਰੋਟੀ ਪਲਟਾ ਕੇ ਵਿਖਾ। ਸਾਧ ਸੰਗਤ ਅੱਜ ਕਿਸੇ ਨੂੰ ਆਖੀਏ ਰੀਠੇ ਤਾਂ ਦੂਰ ਨੇ, ਤੂੰ ਨਿੰਮ ਦੀਆਂ ਨਮੋਲੀਆਂ ਹੀ ਮਿੱਠੀਆਂ ਕਰਦੇ। ਰੀਸਾਂ ਸਤਿਗੁਰੂ ਦੀਆਂ, ਰੀਸਾਂ ਗੁਰੂ ਨਾਨਕ ਪਾਤਸ਼ਾਹ ਦੀਆਂ, ਬਰਾਬਰੀ ਸਾਧ ਸੰਗਤ ਗੁਰੂ ਸਾਹਿਬ ਦੀ, ਅਤੇ ਪੱਲੇ ਕੱਖ ਵੀ ਨਹੀਂ। ਨਾਨਕ ਤੇ ਨਰ ਅਸਲ ਖਰ, ਜੇ ਬਿਣ ਗੁਣ ਗਰਭ ਕਰੰਤ। ਖਰ ਨਾਮ ਹੈ ਗਧੇ ਦਾ। ਕਹਿੰਦੇ ਅਸਲ ਗਧੇ ਉਹ ਨੇ ਜਿਹੜੇ ਬਿਨਾ ਗੁਣਾਂ ਤੋਂ ਹੀ ਹੰਕਾਰ ਕਰੀ ਜਾਂਦੇ ਹੈ, ਇਹ ਗੁਰਬਾਣੀ ਕਹਿ ਰਹੀ। ਗੁਣ ਪੱਲੇ ਕੋਈ ਵੀ ਨਹੀਂ, ਤਾਕਤ ਪੱਲੇ ਕੋਈ ਵੀ ਨਹੀਂ, ਕਰਨੀ ਪੱਲੇ ਕੋਈ ਵੀ ਨਹੀਂ। ਬਰਾਬਰੀਆਂ ਸਾਧ ਸੰਗਤ ਉਹਨਾਂ ਦੀਆਂ ਜਿਨ੍ਹਾਂ ਨੇ ਹੋਣੀ ਨੂੰ ਅਣਹੋਣੀ ਕਰ ਦਿੱਤਾ, ਵਿਚਾਰ ਨੂੰ ਨੇੜੇ ਲਿਆਈਏ। ਸਮਾਂ ਹੋ ਰਿਹਾ, 10 ਕੁ ਮਿੰਟ ਰਹਿ ਗਏ। ਮਹਾਰਾਜ ਕਹਿੰਦੇ ਵੇਖ ਬਾਗ ਅੰਬਾਂ ਦੇ, ਡੱਲਾ ਇਨਕਾਰ ਕਰੀ ਜਾਂਦਾ ਹੈ, ਉਹ ਚੋਜ ਮੇਰੇ ਪ੍ਰੀਤਮ ਦੇ ਜਾਗੀ ਕਮਲਾ।
ਸੰਚੋਜੀ ਮੇਰੇ ਗੋਬਿੰਦਾ ਗੁਰਬਾਣੀ ਵਿੱਚ ਆਉਂਦਾ। ਡੱਲਾ ਕਹਿੰਦਾ ਮਹਾਰਾਜ ਇਹ ਤਾਂ ਅੱਕਾਂ ਨੂੰ ਖੱਖੜੀਆਂ ਅਤੇ ਕਰੀਰਾਂ ਨੂੰ ਡੇਲੇ ਲੱਗੇ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਕਹਿੰਦੇ ਡੱਲਿਆ ਸਾਨੂੰ ਪਤਾ ਹੈ ਹੋਰ ਸਾਰਾ ਕੁਝ ਕਹਿੰਦੇ ਅੱਜੇ ਹੀ ਜਾਣਾ ਸੀ ਜੇ ਹਾਂ ਕਹਿ ਦਿੰਦਾ ਪਰ ਹੋਵੇਗਾ ਜ਼ਰੂਰ ਪਰ ਤੇਰੇ ਤੋਂ ਵੇਖ ਨਹੀਂ ਹੋਣਾ ਸੰਸਾਰ ਵੇਖੇਗਾ। ਹੋ ਜਾਣਾ ਸੀ ਨਹਿਰਾਂ ਵਗਣੀਆਂ ਸਨ ਫਸਲਾਂ ਹੋਣੀਆਂ ਸਨ ਕੁਝ ਸਮੇਂ ਵਿੱਚ ਹੋ ਜਾਣੀਆਂ ਸਨ ਬਾਗਾਂ ਦੀ ਗੱਲ ਕੀਤੀ ਹੈ ਅੰਬ ਅੰਗੂਰ ਹੋਣੇ ਸਨ ਤੂੰ ਵੇਖਣੇ ਸਨ ਤੇਰੇ ਸਮੇਂ ਦੇ ਵਿੱਚ ਹੋ ਜਾਣਾ ਸੀ ਜੇ ਹਾਂ ਕਹਿ ਦਿੰਦਾ ਸਮਾਂ ਨਹੀਂ ਨਾ ਸੰਭਾਲ ਸਕਿਆ। ਕਹਿੰਦਾ ਮਹਾਰਾਜ ਹੁਣ ਮੇਰੇ ਮਾਲਵੇ 'ਤੇ ਕਿਰਪਾ ਕਰ ਦਿਓ ਮੇਰੇ ਮਾਲਵੇ 'ਤੇ। ਹਰ ਇਲਾਕੇ ਦਾ ਫਿਕਰ ਹੁੰਦਾ ਜਗ੍ਹਾ ਜਗ੍ਹਾ ਜਾਈਦਾ ਉੱਥੇ ਕੋਈ ਰਾਜ ਸੀ ਉਹ ਕਹਿੰਦੇ ਜੀ ਸਾਡਾ ਮਾੜਾ ਜਿਹਾ ਇਲਾਕਾ ਖਿਆਲ ਰੱਖਿਓ ਹਰ ਇੱਕ ਨੂੰ ਆਪਣੇ ਇਲਾਕੇ ਦਾ। ਮਹਾਰਾਜ ਕਹਿੰਦਾ ਮੇਰਾ ਮਾਲਵਾ ਮੈਂ ਸਮਾਂ ਨਹੀਂ ਸੰਭਾਲ ਸਕਿਆ ਪਰ ਕਰੋਪ ਨਾ ਹੋਇਓ। ਮਹਾਰਾਜ ਕਹਿੰਦੇ ਜੇ ਤੇਰਾ ਮਾਲਵਾ ਤਾਂ ਮਾਲਵਾ ਸਾਡਾ ਵੀ ਹੈ ਮੇਰਾ ਵੀ ਹੈ। ਮਹਾਰਾਜ ਦੁਆਬੇ ਵਿੱਚ ਨਹੀਂ ਗਏ ਆਨੰਦਪੁਰ ਛੱਡਿਆ ਅਤੇ ਆ ਮਾਰੂ ਮਾਲਵੇ 'ਚ ਪਤਾ ਗੁਰੂ ਦੇ ਸਿੱਖਾਂ ਨੇ ਸਾਥ ਦੇਣਾ ਕਿੰਨੀਆਂ ਫੌਜਾਂ। ਦਇਆ ਸਿੰਘ ਨੇ ਪੁੱਛਿਆ ਸੀ ਮਹਾਰਾਜ ਆਨੰਦਪੁਰ ਵਾਲੀਆਂ ਰੌਣਕਾਂ। ਮਹਾਰਾਜ ਕਹਿੰਦੇ ਵੇਖੇਗਾ ਦੁਬਾਰੇ। ਉਹ ਦਮਦਮਾ ਸਾਹਿਬ ਆ ਕੇ ਸਾਬੋਗੀ ਤਲਵੰਡੀ ਲੱਗੀਆਂ ਕਿੰਨੀ ਸਿੱਖੀ ਧਾਰਨ ਕੀਤੀ ਲੋਕਾਂ ਨੇ ਕਿੰਨੇ ਅੰਮ੍ਰਿਤ ਸੰਚਾਰ ਹੋਏ। ਅੰਮ੍ਰਿਤ ਡੱਲੇ ਨੇ ਵੀ ਛਕਿਆ ਸੀ ਇਹ ਵਿਚਾਰ ਅਗਲੀ ਹੈ। ਮਹਾਰਾਜ ਕਹਿੰਦੇ ਮਾਲਵਾ ਮੇਰਾ ਵੀ ਹੈ ਗੁਰੂ ਕਾ ਮਾਲਵਾ ਗੁਰੂ ਕੀ ਕਾਂਸੀ। ਸਤਿਗੁਰੂ ਕਹਿੰਦੇ ਚੀਜ਼ਾਂ ਹੋਣਗੀਆਂ ਪਰ ਡੱਲਿਆ ਹੁਣ ਸਮਾਂ ਲੰਘ ਗਿਆ ਤੇਰੇ ਤੋਂ ਵੇਖੀਆਂ ਨਹੀਂ ਜਾਣੀਆਂ ਜੱਗ ਵੇਖੇਗਾ। ਅੱਜ ਵੇਖੋ ਸਾਧ ਸੰਗਤ ਸਭ ਤੋਂ ਵੱਧ ਨਹਿਰਾਂ ਮਾਲਵੇ 'ਚ। ਅੱਜ ਵੇਖੋ ਰਿਕਾਰਡ ਫਸਲਾਂ ਦਾ ਸਭ ਤੋਂ ਜ਼ਿਆਦਾ ਮਲੋਟ ਮੰਡੀ ਮੁਕਤਸਰ ਦਮਦਮਾ ਸਾਹਿਬ ਵੇਖੀਏ ਸਾਧ ਸੰਗਤ ਸਭ ਤੋਂ ਜ਼ਿਆਦਾ ਫਸਲਾਂ ਜਦ ਅੰਕੜੇ ਆਉਂਦੇ ਹੈ ਤਾਂ ਰਿਕਾਰਡ ਹੁੰਦਾ ਵੀ ਮਾਲਵੇ 'ਚ ਸਭ ਤੋਂ ਜ਼ਿਆਦਾ ਫਸਲ ਹੋਈ। ਦੁਆਬੇ 'ਚ ਚਲੇ ਜਾਈਏ ਉਹਨਾਂ ਕੋਲ ਕਿਆਰੇ ਹੀ ਰਹਿ ਗਏ ਜ਼ਮੀਨਾਂ ਦੇ ਤਾਂ ਹੀ ਬਾਹਰ ਨੂੰ ਚਲੇ ਗਏ ਸਾਰੇ। ਕਹਿੰਦੇ ਸਾਡੇ ਕੋਲ ਕਿੰਨੇ ਖੱਤੇ ਆ ਥੋੜ੍ਹਾ ਜਿਹਾ ਉਰਾਂ ਆ ਜਾਈਏ ਵਿੱਘੇ ਆਹ ਇਲਾਕੇ 'ਚ ਕਿੱਲੇ ਆ ਗਏ ਅਤੇ ਅੱਗੇ ਅੱਗੇ ਚਲੇ ਜਾਈਏ ਵਾਹਣ ਦੱਸਦੇ ਆ ਫਿਰ ਕਿੰਨਾ ਕਹਿੰਦੇ 28 ਕਿੱਲਿਆਂ ਦਾ ਵਾਹਣ ਹੈ ਅਤੇ ਇੱਧਰ ਵੇਖੀਏ ਜੀ ਕਿੰਨਾ ਵਾਹਣ ਹੈ। ਕਹਿੰਦਾ ਜੀ ਮੈਂ ਲੜਕੀ ਦੀ ਸ਼ਾਦੀ ਕੀਤੀ ਹੈ 75 ਕਿੱਲਿਆਂ ਦਾ ਵਾਹਣ ਹੈ ਉਹਨਾਂ ਕੋਲ ਵੀ ਇੱਧਰ 75 ਕਿੱਲੇ ਸਾਰੇ ਮੁਹੱਲੇ ਕੋਲ ਹੋਣੇ ਆ ਮਸਾਂ।
ਸਤਿਗੁਰੂ ਦੀ ਸਾਧ ਸੰਗਤ ਇੰਨੀ ਕਿਰਪਾ, ਖੁੱਲੀਆਂ ਜ਼ਮੀਨਾਂ, ਖੁੱਲੀਆਂ ਫਸਲਾਂ, ਅਤੇ ਜਦ ਟੱਪ ਜੀਏ ਨਾ ਮਾਨਸਾ ਦਮਦਮਾ ਸਾਹਿਬ ਵੱਲ ਜਾਂਦੇ ਹਾਂ, ਮਾਨਸਾ ਟੱਪੀਏ ਅੱਗੋਂ ਮੌੜ ਮੰਡੀ ਲੰਘੀਏ, ਆਲੇ ਦੁਆਲੇ ਬਸ ਫਿਰ ਬਾਗ ਸ਼ੁਰੂ ਹੋ ਜਾਂਦੇ ਆ, ਅੰਗੂਰਾਂ ਦੇ ਬਾਗ ਸ਼ੁਰੂ ਹੋ ਜਾਂਦੇ ਆ, ਸਾਧ ਸੰਗਤ ਅੰਬਾਂ ਦੇ। ਜੋ ਸਤਿਗੁਰਾਂ ਨੇ ਬਚਨ ਕੀਤੇ ਉਹ ਵਿਅਰਥ ਨਹੀਂ ਗਏ, ਵੀ ਐਵੇਂ ਕਹਿਤਾ ਡੱਲੇ ਦਾ ਮਨ ਰੱਖਣ ਵਾਸਤੇ। ਸਤਿਗੁਰਾਂ ਨੇ ਕਿਹਾ ਡੱਲਿਆ ਵੇਖੇਗਾ ਇਹ ਮਾਲਵੇ ਨੇ ਮਾਲੋ ਮਾਲ ਹੋਣਾ, ਅਤੇ ਅੱਜ ਸਾਧ ਸੰਗਤ ਜੱਗ ਵੇਖ ਰਿਹਾ ਹੈ। ਭਾਵੇਂ ਸਾਧ ਸੰਗਤ ਜੰਗ ਜਿਹੜੀ ਸੀ ਮੁਕਤਸਰ ਦੀ ਵਿਸਾਖੀ 'ਚ ਹੋਈ, ਪਰ ਵਿਸਾਖ ਨੂੰ ਮਾਘੀ ਨੂੰ ਮੇਲਾ ਲੱਗਦਾ। ਕਿਉਂ? ਕਿਉਂਕਿ ਪਾਣੀ ਨਹੀਂ ਸੀ ਹੁੰਦਾ, ਗਰਮੀ ਇੰਨੀ ਹੁੰਦੀ, ਰਹਿਣ ਦੀ ਘਾਟ। ਪੰਥ ਦੇ ਪ੍ਰਸਿੱਧ ਜਥੇਦਾਰਾਂ ਨੇ ਵਿਚਾਰ ਕਰਕੇ ਮੇਲਾ ਮਾਘੀ ਦਾ ਰੱਖਿਆ, ਫਿਰ ਵੀ ਠੰਡ ਹੁੰਦੀ ਹੈ, ਆਉਣਾ ਜਾਣਾ ਸੌਖਾ ਰਹਿੰਦਾ। ਇਹੋ ਜਿਹੀ ਹਾਲਤ ਸੀ, ਦਿਨ ਵੀ ਦਿਨ 'ਤੇ ਨਹੀਂ ਰੱਖ ਸਕੇ, ਕਿਉਂਕਿ ਕਹਿੰਦੇ ਮਾਲਵੇ 'ਚ ਨਾ ਪਾਣੀ ਨਾ ਰਹਿਣ, ਇੰਨੀ ਗਰਮੀ। ਮਾਘੀ ਠੰਡ ਦੇ ਮਹੀਨੇ 'ਚ ਮੇਲਾ ਰੱਖਿਆ, ਮੇਲਾ ਮੁਕਤਸਰ ਦਾ ਮਾਘੀ 'ਚ ਇੱਕ ਮਾਘ ਨੂੰ ਸਾਧ ਸੰਗਤ ਲੱਗਦਾ। ਪਰ ਗੁਰੂ ਦੀ ਜਦ ਕਿਰਪਾ ਹੋ ਗਈ, ਸਤਿਗੁਰਾਂ ਦੇ ਵਚਨ, ਅੱਜ ਫਸਲਾਂ ਵੀ ਨੇ, ਅੱਜ ਨਹਿਰਾਂ ਵੀ ਨੇ, ਅੱਜ ਅੰਬਾਂ ਅਤੇ ਅੰਗੂਰਾਂ ਦੇ ਸਾਧ ਸੰਗਤ ਬਾਗ ਵੀ ਨੇ। ਜੋ ਗੁਰੂ ਨੇ ਡੱਲੇ ਨੂੰ ਆਖਿਆ ਸੀ ਸੱਚ ਹੋ ਰਿਹਾ। ਉਹ ਵੇਖ ਡੱਲਿਆ ਮਾਲੋ ਮਾਲ ਮਾਲਵਾ,
ਸਹਿਮਤ ਸਤਿਗੁਰਾਂ ਦੇ ਵਚਨ ਫਲੀ ਭੂਤ ਹੋ ਰਹੇ ਹੈ। ਗਿਰ ਬਸੁਧਾ ਜਲ ਪਵਣ ਜਾਏਗੋ, ਗੁਰਬਾਣੀ ਕਹਿੰਦੀ ਬਸੁਧਾ ਨਾਮ ਹੈ ਧਰਤੀ ਦਾ। ਕਹਿੰਦੇ ਧਰਤੀ ਡੋਲ ਸਕਦੀ ਹੈ, ਪੁੱਠੀ ਹੋ ਸਕਦੀ ਹੈ। ਗਿਰ ਬਸੁਧਾ ਜਲ ਪਵਣ ਜਾਏਗੋ, ਹਵਾ ਪਾਣੀ ਉਲਟ ਹੋ ਸਕਦੇ ਹੈ। ਇੱਕ ਸਾਧ ਬਚਨ ਅਟਲਾਧਾ, ਪਰ ਸਾਧੂ ਦਾ ਵਾਕ ਖਾਲੀ ਨਹੀਂ ਜਾਂਦਾ ਹੈ। ਤਾਂ ਬਚਨ ਸਤਿਗੁਰਾਂ ਨੇ ਕੀਤੇ ਸੀ, ਜਿਹੜੇ ਸਾਧੂਆਂ ਦੇ ਸਾਧੂ, ਸੰਤਾਂ ਦੇ ਸੰਤ, ਕਰੋੜਾਂ ਸੰਤਾਂ ਨੂੰ ਬਣਾਉਣ ਵਾਲੇ ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਨੂੰ ਸੰਤ ਨੂੰ ਯੋਧਾ ਬਣਾਉਣ ਵਾਲੇ, ਸੈਦ ਖਾਂ ਵਰਗੇ ਯੋਧੇ ਨੂੰ ਸੰਤ ਬਣਾਉਣ ਵਾਲੇ। ਸਮਾਂ ਸਾਧ ਸਹਿਮਤ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਸੰਗਤ ਬਹੁਤ ਦੂਰੋਂ ਦੂਰੋਂ, ਕੋਈ ਪਿਆਰ ਦੇ ਵਿੱਚ ਬੱਸਾਂ ਆਦਿ 'ਤੇ ਸਾਧ ਸੰਗਤ ਆਉਂਦੇ ਆ, ਉਹਨਾਂ ਨੇ ਜਾਣਾ ਵੀ ਹੁੰਦਾ, ਮਿਲਣਾ ਵੀ ਹੁੰਦਾ, ਕਾਹਲੀ ਵੀ ਹੁੰਦੀ ਹੈ। ਇਸ ਕਰਕੇ ਕੁਝ ਸਮੇਂ ਦੀ ਸਾਧ ਸੰਗਤ ਸੰਖੇਪਤਾ ਹੀ ਹੈ, ਨਹੀਂ ਤਾਂ ਇੰਨਾ ਸਮਾਂ, ਥੋੜ੍ਹੇ ਦਿਨ, ਚਾਰ ਪੰਜ ਦਿਨ ਹੋਏ ਆ ਮਹਾਂਪੁਰਖ ਬੈਠੇ ਹੈ, ਇਹਨਾਂ ਦੇ ਅਸਥਾਨ 'ਤੇ ਦੀਵਾਨ ਸੀ, ਸ਼ੁਰੂ ਹੋਣ ਸਾਰ ਹੀ ਮੀਂਹ ਆ ਗਿਆ। ਇੱਥੇ ਤਾਂ ਟੈਂਟ ਲੱਗੇ ਹੈ ਨਾ, ਥੱਲੇ ਬੈਠੇ ਹੋ, ਸਾਰਾ ਕੁਝ ਹੀ ਸਾਧ ਸੰਗਤ ਰੜਾ ਸੀ। ਡੇਢ ਘੰਟਾ ਮੀਂਹ ਪੈਂਦੇ 'ਚ ਹੀ ਸੰਗਤ ਬੈਠੀ ਰਹੀ, ਮੀਂਹ ਪੈਂਦੇ 'ਚ ਹੀ ਇੰਨਾ ਚਿਰ ਸਾਧ ਸੰਗਤ ਦੀਵਾਨ। ਇੱਕ ਵਾਰੀ ਨਹੀਂ, ਨੌ ਸਾਲਾਂ 'ਚ ਕਈ ਵਾਰੀ ਐਸਾ ਸਮਾਂ ਬਣਿਆ। ਸੋ ਸਮੇਂ ਦੀ ਸਾਧ ਸੰਗਤ ਜੋ ਬੰਦਿਸ਼, ਕਿਉਂਕਿ ਸੰਗਤ ਨੇ ਵਾਪਸ ਜਾਣਾ ਹੁੰਦਾ ਦੂਰੋਂ ਦੂਰੋਂ, ਸੰਗਤ ਤਕਰੀਬਨ ਹੀ ਸਮੁੱਚੇ ਪੰਜਾਬ ਦੇ ਵਿੱਚੋਂ ਜਿੰਨਾ ਵੀ ਹੋ ਸਕੇ ਆਉਂਦੀ ਹੈ, ਇਸ ਕਰਕੇ ਸਾਧ ਸੰਗਤ ਸਮੇਂ ਦੀ ਬੰਦਿਸ਼ ਹੈ। ਸੋ ਵਿਚਾਰ ਨੂੰ ਸੰਖੇਪ ਕਰਦੇ ਹਾਂ, ਸਤਿਗੁਰਾਂ ਦੇ ਵਚਨ ਫਲੀ ਭੂਤ ਹੋ ਰਹੇ ਹੈ। ਸ਼ਰਧਾ ਵੱਜੀ ਡੱਲੇ ਦੀ ਅਗਲੀ, ਅਜੇ ਸਾਧ ਸੰਗਤ ਵਿਚਾਰ ਹੋਰ ਵੀ ਹੈ, ਉਹ ਆਉਣ ਵਾਲੇ ਅਗਲੇ ਦੀਵਾਨ 'ਤੇ ਸਤਿਗੁਰੂ ਨੇ ਕੀਤੀ ਕਿਰਪਾ। ਆਪ ਸੰਗਤ ਦਾ ਪਿਆਰ ਸਮੇਂ ਨੇ ਦਿੱਤੀ ਆਗਿਆ, ਰਲ ਮਿਲ ਕੇ ਕਰਾਂਗੇ। ਨਾਲ ਦੀ ਨਾਲ ਜ਼ਰੂਰੀ ਬੇਨਤੀ, ਜੋ 3 ਅਕਤੂਬਰ ਆ ਜਿਹੜੀ 3 ਤਰੀਕ ਹੈ, ਇੱਥੇ ਖੂਨਦਾਨ ਕੈਂਪ ਸਾਧ ਸੰਗਤ ਲੱਗਣਾ। 2 ਵਾਰੀ ਪਹਿਲਾਂ ਵੀ ਆਪਾਂ ਕੈਂਪਾਂ ਦਾ ਆਯੋਜਨ ਕੀਤਾ, ਜਿਹਦੇ ਵਿੱਚ ਤੁਸੀਂ ਭਰਪੂਰ ਸਾਥ ਸਹਿਯੋਗ ਦਿੱਤਾ। ਇਸ ਵਾਰ ਵੀ ਵੱਧ ਤੋਂ ਵੱਧ ਜਿਹੜੇ ਸਾਧ ਸੰਗਤ 45-50 ਸਾਲਾਂ ਤੋਂ ਘੱਟ ਨੇ, ਤੰਦਰੁਸਤ ਨੇ, ਉਹ ਖੂਨਦਾਨ ਕਰ ਸਕਦੇ ਹੈ, ਕਿਉਂਕਿ ਸਾਧ ਸੰਗਤ ਭਾਰਤ ਵਰਗੇ ਮੁਲਕ ਦੇ ਵਿੱਚ ਲੱਖਾਂ ਯੂਨਿਟਾਂ ਖੂਨ ਦੀ ਸਾਧ ਸੰਗਤ ਹਰ ਸਾਲ ਜ਼ਰੂਰਤ ਪੈਂਦੀ ਹੈ। ਕਿੰਨੇ ਹਸਪਤਾਲ ਨੇ, ਕਿੰਨੀਆਂ ਬਿਮਾਰੀਆਂ ਨੇ, ਕਿੰਨੇ ਐਕਸੀਡੈਂਟ ਨੇ, ਕਿੰਨੀਆਂ ਦੁਰਘਟਨਾਵਾਂ ਹਨ, ਜਿੱਥੇ ਸਾਡੇ ਵੱਲੋਂ ਇਹ ਕਤਰਾ ਕਤਰਾ ਦਿੱਤਾ, ਸਾਧ ਸੰਗਤ ਬੂੰਦ ਬੂੰਦ ਖੂਨ ਦੇ ਦਿੱਤੀ, ਕਿਸੇ ਕੰਮ ਆ ਸਕਦੀ ਹੈ। ਇਸ ਕਰਕੇ
ਇਹੋ ਜਿਹੇ ਪਰਉਪਕਾਰ ਦੇ ਕਾਰਜ 'ਚ ਪਿੱਛੇ ਨਹੀਂ ਹਟਣਾ ਚਾਹੀਦਾ। ਇਹ ਨਹੀਂ ਵੀ ਖੂਨ ਨਿਕਲ ਗਿਆ ਬਣਨਾ ਹੀ ਨਹੀਂ, ਇਹ ਤਾਂ ਥੋੜ੍ਹੇ ਘੰਟਿਆਂ ਦੇ ਵਿੱਚ ਹੀ, ਨਹੀਂ ਤਾਂ ਸਾਧ ਸੰਗਤ ਇੱਕ ਹਫ਼ਤੇ ਦੇ ਅੰਦਰ ਅੰਦਰ ਬਿਲਕੁਲ ਦੁਬਾਰੇ ਖੂਨ ਦੇਣ ਜੋਗੇ ਹੋ ਜਾਈਦਾ। ਇਹ ਥੋੜ੍ਹੇ ਚਿਰ ਦੇ ਵਿੱਚ ਹੀ ਸਾਧ ਸੰਗਤ ਬਣ ਜਾਂਦਾ ਹੈ, ਨਾਲੇ ਬਹਾਨੇ ਦੇ ਨਾਲ ਸਾਰਾ ਚੈੱਕਅਪ ਹੋ ਜਾਂਦਾ। ਪਿਛਲੀ ਵਾਰ ਬੇਅੰਤ ਸੰਗਤ ਨੇ ਖੂਨ ਦਿੱਤਾ ਸੀ, ਉਹਦੇ ਵਿੱਚੋਂ ਬੇਅੰਤ ਜਿਨ੍ਹਾਂ ਨੇ ਕਈ ਵਾਰ ਚੈੱਕਅਪ ਹੀ ਨਹੀਂ ਸੀ ਕਰਾਇਆ, ਉਹ ਜਦ ਫਿਰ ਖੂਨ ਲੈ ਕੇ ਜਾਂਦੇ ਆ, ਉਹ ਸਾਰੇ ਚੈੱਕਅਪ ਸਾਧ ਸੰਗਤ ਟੈਸਟ ਹੁੰਦੇ ਹੈ, ਉਹ ਟੈਸਟਾਂ ਦੇ ਵਿੱਚ ਕਈਆਂ ਨੂੰ ਮਾੜੀਆਂ ਮੋਟੀਆਂ ਜਿਨ੍ਹਾਂ ਨੂੰ ਕੋਈ ਸਾਧ ਸੰਗਤ ਇਫੈਕਸ਼ਨ ਸੀ, ਕਿਸੇ ਨੂੰ ਟਾਈਫਾਇਡ, ਕਿਸੇ ਨੂੰ ਪੀਲੀਆਦ, ਉਹ ਫਿਰ ਉਹਨਾਂ ਦੀਆਂ ਰਿਪੋਰਟਾਂ ਦੇ ਵਿੱਚ ਆ ਗਿਆ ਸੀ, ਅਤੇ ਉਹ ਉਹਨਾਂ ਨੇ ਸਾਧ ਸੰਗਤ ਆਪਣਾ ਇਲਾਜ ਵੀ ਕਰਵਾ ਲਿਆ ਸੀ ਛੇਤੀ ਹੋਈ। ਕਹਿਣ ਤੋਂ ਭਾਵ ਹੈ ਕਿ ਨਾਲ ਹੀ ਕੋਈ ਬਿਮਾਰੀ ਠਮਾਰੀ ਦਾ ਵੀ ਸਾਧ ਸੰਗਤ ਪਤਾ ਲੱਗ ਜਾਂਦਾ, ਨਾਲੇ ਸਾਧ ਸੰਗਤ ਪੁੰਨ ਹੋ ਜਾਂਦਾ, ਕਿਉਂਕਿ ਗੁਰੂ ਸਾਹਿਬਾਂ ਨੇ ਪੁੰਨ ਦੇ ਕਾਰਜ ਕਰਨ ਨੂੰ ਸਾਨੂੰ ਪ੍ਰੇਰਿਤ ਕੀਤਾ। ਆਖਿਆ ਪਰ ਗੁਰਮ ਬ੍ਰਹਮ ਗਿਆਨੀ ਪਰਉਪਕਾਰ ਉਮਾਹਾ, ਪਰਉਪਕਾਰ ਨਿਤ ਚਿਤਵਤੇ ਨਾਹੀਂ ਕਸ਼ ਪੋਚ। ਕਹਿੰਦੇ ਪਰਉਪਕਾਰ ਤਾਂ ਹਮੇਸ਼ਾ ਹੀ, ਜੇ ਸਾਧ ਸੰਗਤ ਕੋਈ ਸਰੋਵਰ ਨਹੀਂ ਬਣਾ ਸਕਦੇ, ਖੂਹ ਨਲਕਾ ਨਹੀਂ ਲਾ ਸਕਦੇ, ਤਾਂ ਮਹਾਰਾਜ ਕਹਿੰਦੇ ਕਿਸੇ ਨੂੰ ਗਲਾਸ ਪਾਣੀ ਦਾ ਹੀ ਦੇ ਦੇ। ਜੇ ਸਾਧ ਸੰਗਤ ਕੋਈ ਸੜਕ ਨਹੀਂ ਬਣਾ ਸਕਦੇ ਤਾਂ ਇੱਕ ਅੱਧਾ ਟੋਆ ਹੀ ਭਰ ਦਈਏ, ਜੇ ਸਾਧ ਸੰਗਤ ਕੋਈ ਬਾਗ ਨਹੀਂ ਲਾ ਸਕਦੇ ਤਾਂ ਸਾਧ ਸੰਗਤ ਕਿਸੇ ਨੂੰ ਲੰਗਰ ਨਹੀਂ ਲਾ ਸਕਦੇ ਤਾਂ ਕਿਸੇ ਨੂੰ ਦੋ ਪ੍ਰਸ਼ਾਦੀ ਦੇ ਦਈਏ। ਜੇ ਜ਼ਿਆਦਾ ਨਹੀਂ, ਸਤਿਗੁਰਾਂ ਨੇ ਤਾਂ ਸਿਰ ਦੇ ਦਿੱਤੇ, ਦਿੱਲੀ ਚਾਂਦਨੀ ਚੌਂਕ ਅੱਜ ਵੀ ਗਵਾਹੀ ਭਰ ਰਿਹਾ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦੇ ਰਹੇ, ਪਰ ਆਪਾਂ ਸਿਰ ਨਹੀਂ ਦੇ ਸਕਦੇ ਤਾਂ ਸਾਧ ਸੰਗਤ ਖਤਰਾ ਖੂਨ ਦੇ ਹੀ ਦੇ ਦਈਏ। ਜਿੰਨੀ ਵਿੱਤ ਹੈ, ਜ਼ਿਆਦਾ ਨਹੀਂ, ਤਾਂ ਜਿੰਨੇ ਜੋਗੇ ਸਾਧ ਸੰਗਤ ਹਾਂ, ਕਿਸੇ ਦਾ ਰਾਹ ਸਾਫ਼ ਨਹੀਂ ਕਰ ਸਕਦੇ ਤਾਂ ਰਸਤੇ 'ਚੋਂ ਪਏ ਸਾਧ ਸੰਗਤ ਦੋ ਚਾਰ ਕੰਡੇ ਵੱਟੇ ਚੁੱਕ ਕੇ ਪਰਾਂ ਕਰ ਦਈਏ, ਕਿਸੇ ਮੁਸਾਫਰ ਨੇ ਲੰਘਣਾ। ਭਾਵ ਜਿੰਨਾ ਵੀ ਸਾਧ ਸੰਗਤ ਆਪਣੇ ਤੋਂ ਹੋ ਸਕੇ ਪਰਉਪਕਾਰ ਕਰਨਾ ਚਾਹੀਦਾ। ਇਹੋ ਹੀ ਸਾਧ ਸੰਗਤ ਜਿਹੜਾ ਖੱਟਿਆ ਹੋਇਆ ਜਸ ਹੈ ਦੁਨੀਆਂ ਦੇ ਵਿੱਚ ਰਹਿੰਦਾ। ਸੋ 3 ਤਰੀਕ ਨੂੰ ਕੈਂਪ ਲੱਗਣਾ, ਸਮੁੱਚੀ ਸੰਗਤ ਵੱਧ ਤੋਂ ਵੱਧ ਅੱਗੇ ਦੀ ਤਰ੍ਹਾਂ ਸਹਿਯੋਗ ਦੇਣ ਦੀ ਖੇਚਲਾ ਕਰਨੀ। ਆਓ ਰਲ ਮਿਲ ਕੇ ਸਮਾਪਤੀ ਕਰੀਏ, ਸਤਿਗੁਰੂ ਦੇ ਨਾਲ ਜੁੜੀਏ। ਕਲਯੁੱਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਵੱਡਾ ਗੁਰੂ ਕੋਈ ਨਹੀਂ। ਸਿੱਖ ਨੂੰ ਸਾਧ ਸੰਗਤ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ। ਗੁਰਬਾਣੀ ਅਨੁਸਾਰ ਸੱਚਾ ਅਤੇ ਸੁੱਚਾ ਸਾਧ ਸੰਗਤ ਜੀਵਨ ਬਤੀਤ ਕਰੀਏ, ਗੁਰੂ 'ਤੇ ਭਰੋਸਾ ਰੱਖੀਏ। ਸਤਿਗੁਰੂ ਬੇੜਾ ਬੰਨੇ ਲਾਉਣ ਵਾਲਾ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ 'ਚ ਚੜ੍ਹਾਇਓ ਬੇੜੇ, ਜਾਂ ਤੇ ਸੁਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਗੁਰਪੂਰਾ ਜਨ ਸਿਮਰਿਆ ਸਹੀ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਰਾਮ ਕਲੀ ਮਹਲਾ ਤੀਜਾ, ਆਨੰਦ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸ੍ਰੀ ਵਾਹਿਗੁਰੂ ਸਾਹਿਬ ਜੀ ਧੰਨ ਧੰਨ ਗੁਰੂ ਗਰੀਬਨ ਵਾਦ ਖੰਭ ਵਿਕੰਦੜੇ ਜੇ ਲਹਾ ਕਿੰਨਾ ਸਾਵੀ ਤੋਲ ਤਨ ਜੜਾਈ ਆਪਣੈ ਲਹਾ ਸੁ ਸੱਜਣ ਟੋਲ ਸੋ ਕਹੋ ਟਲ ਗੁਰ ਸੇਵੀਐ ਅਹਿਨਸ ਸਹਿਜ ਸੁਪਾਏ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁੱਖ ਜਾਏ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਗਈਬ ਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ ਗਈਬ ਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰਾਖੋ ਪੈਜ ਤੁਮਾਰੀ ਹਰ ਜੀਉ ਨੇ ਮਾਣਿਆ ਤੂੰ ਮਾਣ ਨਚੀਜਿਆ ਚੀਜ ਕਰੇ ਮੇਰਾ ਗੋਬਿੰਦ
ਤੇਰੀ ਕੁਦਰਤ ਕਉ ਕੁਰਬਾਨ ਰਹਾਉ। ਜੈਸਾ ਬਾਲਕ ਪਾਏ ਸੋ ਪਾਈ, ਲੱਖ ਅਪਰਾਧ ਕਮਾਵੇ। ਕਰ ਉਪਦੇਸ਼ ਝਿੜਕੇ ਬਹੁ ਪਾਤੀ, ਬਹੁੜ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੈ ਮਾਰਗ ਪਾਵੇ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਤਾਂ ਕਿਸ ਪਹਿ ਆਖ ਸੁਣਾਈਐ। ਕਹਿਣੈ ਕਥਨ ਨਾ ਭੀਜੈ ਗੋਵਿੰਦ, ਹਰ ਭਾਵੈ ਪੈਜਰ ਖਾਈਐ। ਅਬਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਐ। ਹੋਏ ਦਇਆਲ ਕਿਰਪਾਲ ਪ੍ਰਭ ਠਾਕਰ, ਆਪੇ ਸੁਣੈ ਬੇਨੰਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹਰ ਹਰ ਨਾਮ ਆਵ ਖੁਦ ਮੁਖ ਪਾਇਆ, ਜਨ ਨਾਨਕ ਸੁਖ ਬਸੰਤੀ। ਹੋਏ ਦਇਆਲ ਕਿਰਪਾਲ ਪ੍ਰਭ ਠਾਕਰ, ਆਪੇ ਸੁਣੈ ਬੇਨੰਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹਰਿ ਹਰਿ ਨਾਮ ਆਵ ਖੁਦ ਮੁਖ ਪਾਇਆ, ਜਨ ਨਾਨਕ ਸੁਖ ਬਸੰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।